ਸਟੂਡੈਂਟਸ ਇਹ ਹੈ ਤੁਹਾਡੀ ਤੀਜੀ ਕਵਿਤਾ ਦਾ ਇਕੋਇੰਗਰੀ ਰਿਟਨ ਬਾਈ ਵਿਲੀਅਮ ਬਲੇਕ ਇਹ ਕਵਿਤਾ ਵਿਲੀਅਮ ਬਲੇਕ ਦੇ ਸongs of innocence ਵਿੱਚੋਂ ਲਈ ਗਈ ਹੈ ਇਸ ਵਿੱਚ ਕਵੀ ਨੇ ਹਰੇ ਭਰੇ ਮੈਦਾਨ ਦਾ ਵਰਣਨ ਕੀਤਾ ਹੈ ਹੁਣ ਹੈ ਸਟੈਂਜਾ 1 ਦਾ ਸਨ ਦੋ ਥਰਾਈਜ਼ ਐਂਡ ਮੇਕ ਹੈਪੀ ਦਾ ਸਕਾਈਜ਼ ਸੂਰਜ ਉੱਗ ਜਾਂਦਾ ਹੈ ਐਂਡ ਮੇਕ ਹੈਪੀ ਦਾ ਸਕਾਈਜ਼ ਅਤੇ ਆਕਾਸ਼ ਵਿੱਚ ਚਮਕ ਆ ਜਾਂਦੀ ਹੈ ਦਾ ਮੈਰੀ ਬੈਲਸ ਰਿੰਗ ਟੂ ਵੈਲਕਮ ਦਾ ਸਪ੍ਰਿੰਗ ਸਪ੍ਰਿੰਗ ਹੁੰਦਾ ਬਸੰਤ ਰੁੱਤ ਬਸੰਤ ਰੁੱਤ ਦੇ ਸਵਾਗਤ ਦੇ ਲਈ ਗਿਰਜਾ ਕਰਦੀਆਂ ਘੰਟੀਆਂ ਵੱਜਣ ਲੱਗ ਜਾਂਦੀਆਂ ਹਨ ਦਾ ਸਕਾਈ ਲਾਰਕ ਐਂਡ ਥਰਸ਼ ਦਾ ਬਰਡਸ ਆਫ ਦਾ ਬੁਸ਼ ਇਹ ਦੋਵੇਂ ਪੰਛੀਆਂ ਦੇ ਨਾਮ ਨੇ ਸਕਾਈ ਲਾਕ ਐਂਡ थਰਸ਼ ਇਹ ਪੰਛੀ ਜੋ ਕਿ ਝਾੜੀਆਂ ਦੇ ਪੰਛੀ ਮੰਨੇ ਜਾਂਦੇ ਹਨ ਸਿੰਗ ਲਾਊਡਰ ਅਰਾਊਂਡ ਟੂ ਦਾ ਬੈਲਜ਼ ਚੀਅਰਫੁਲ ਸਾਊਂਡ ਜਦੋਂ ਘੰਟੀਆਂ ਵੱਜਦੀਆਂ ਹਨ ਤਾਂ ਉਹਨਾਂ ਦੇ ਨਾਲ ਇਹ ਪੰਛੀ ਵੀ ਉੱਚੀ ਉੱਚੀ ਗੀਤ ਗਾਉਣ ਲੱਗ ਪੈਂਦੇ ਹਨ ਵਾਈਲ ਆਰ ਸਪੋਰਟਸ ਸ਼ਲ ਬੀ ਸੀਨ ਔਨ ਦਾ ਇਕੁਇੰਗ ਗ੍ਰੀਨ ਜਦੋਂ ਹਰੇ ਭਰੇ ਮੈਦਾਨ ਦੇ ਵਿੱਚ ਬੱਚੇ ਖੇਡ ਰਹੇ ਹੁੰਦੇ ਹਨ ਤਾਂ ਸਾਰਾ ਮਾਹੌਲ ਖੁਸ਼ੀ ਨਮਾ ਹੁੰਦਾ ਹੈ 올ਡ ਜੌਨ ਵਿਦ ਵਾਈਟ ਹੈਅਰ ਡਸ ਲਾਫ ਅਵੇਅਰ ਬੁੱਢੇ ਜੌਨ ਵਰਗੇ ਵਿਅਕਤੀ ਇਸ ਵਿੱਚ ਕਵੀ ਨੇ ਕਿਹਾ ਹੈ ਕਿ ਬੁੱਢੇ ਵਿਅਕਤੀ ਜੌਨ ਵਰਗੇ ਜਿਨ੍ਹਾਂ ਦੇ ਵਾਲ ਸਫੇਦ ਹੋ ਗਏ ਹਨ ਡਸ ਲਾਫ ਅਵੇਅਰ ਸਿਟਿੰਗ ਅੰਡਰ ਦਾ ਓਕ ਅਮੰਗ ਦਾ 올ਡ ਫੌਕ ਉਹ ਆਪਣੇ ਬੁੱਢੇ ਸਾਥੀਆਂ ਦੇ ਨਾਲ ਓਕ ਦੇ ਦਰਖਤ ਹੇਠ ਬੈਠੇ ਉੱਚੀ ਉੱਚੀ ਹੱਸਦੇ ਹਨ ਬਿਨਾਂ ਕਿਸੇ ਫਿਕਰ ਤੋਂ ਦੇ ਲਾਫ ਐਟ ਆਰ ਪਲੇ ਐਂਡ ਸੂਨ ਦੇ ਆਲ ਸੇ ਜਦੋਂ ਉਹ ਹੱਸਦੇ ਹਨ ਤਾਂ ਉਦੋਂ ਉਹ ਕਹਿੰਦੇ ਹਨ ਸੱਚ ਸੱਚ ਵਰ ਦਾ ਜੁਆਇਸ ਵੈਨ ਆ ਵੈਨ ਵੀ ਆਲ ਗਰਲਸ ਐਂਡ ਬॉयਜ਼ ਜਦੋਂ ਅਸੀਂ ਵੀ ਛੋਟੇ ਬੱਚੇ ਲੜਕੇ ਲੜਕੀਆਂ ਹੁੰਦੇ ਸੀ ਦਾ ਅਸੀਂ ਵੀ ਇੰਨੇ ਹੀ ਖੁਸ਼ ਹੁੰਦੇ ਸੀ ਇਨ आवर ਯੂਥ ਟਾਈਮ ਵਰ ਸੀਨ ਓਨ ਦਾ ਇਕੋ ਇਨ ਗ੍ਰੀਨ ਜਦੋਂ ਅਸੀਂ ਛੋਟੇ ਹੁੰਦੇ ਸੀ ਅਸੀਂ ਵੀ ਹਰੇ ਭਰੇ ਮੈਦਾਨ ਦੇ ਵਿੱਚ ਇਸੇ ਤਰ੍ਹਾਂ ਖੇਡਦੇ ਹੁੰਦੇ ਸੀ ਹੁਣ ਹੈ ਥਰਡ ਸਟੈਂਜਾ ਥਿਲ ਥਿਲ ਦਾ ਲਿਟਲ ਵਾਂਸ ਵੇਰੀ ਨੋ ਮੋਰ ਕੈਨ ਬੀ ਮੈਰੀ ਜਦੋਂ ਬੱਚੇ ਸ਼ਾਮ ਨੂੰ ਥੱਕ ਜਾਂਦੇ ਹਨ ਖੇਡਦੇ ਖੇਡਦੇ ਨੋ ਮੋਰ ਕੈਨ ਬੀ ਮੈਰੀ ਉਹ ਹੋਰ ਖੁਸ਼ ਨਹੀਂ ਹੋ ਸਕਦੇ ਹੋਰ ਖੇਡ ਨਹੀਂ ਸਕਦੇ ਦ ਸਨ ਡਸ ਡਿਸੈਂਡ ਜਦੋਂ ਸੂਰਜ ਛਿਪਣ ਲੱਗਦਾ ਹੈ ਐਂਡ ਆਰ ਸਪੋਰਟਸ ਹੈਵ ਐਨ ਐਂਡ ਤਾਂ ਉਹਨਾਂ ਦੀਆਂ ਖੇਡਾਂ ਵੀ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਰਾਉਂਡ ਦਾ ਲੈਪਸ ਆਫ ਥੇਅਰ ਮਦਰ ਮੈਨੀ ਸਿਸਟਰਸ ਐਂਡ ਬ੍ਰਦਰਸ like words in their nest are ready for rest ਜਿਵੇਂ ਪੰਛੀ ਆਲਣਿਆਂ ਦੇ ਵਿੱਚ ਆਰਾਮ ਕਰਨ ਲਈ ਚਲੇ ਜਾਂਦੇ ਹਨ ਉਸੇ ਤਰ੍ਹਾਂ ਹੀ ਕਈ ਭੈਣ ਭਰਾ ਛੋਟੇ ਬੱਚੇ ਆਪਣੀਆਂ ਮਾਵਾਂ ਦੀਆਂ ਗੋਦੀਆਂ ਦੇ ਵਿੱਚ ਆਰਾਮ ਕਰਨ ਦੇ ਲਈ ਚਲੇ ਜਾਂਦੇ ਹਨ ਐਂਡ sports no more seen on the darkening green ਅਤੇ ਸੂਰਜ ਦੇ ਛਿਪਣ ਨਾਲ ਉਸ ਮੈਦਾਨ ਦੇ ਵਿੱਚ ਹਨੇਰਾ ਹੋ ਜਾਂਦਾ ਹੈ ਅਤੇ ਉਸ ਸਮੇਂ ਹੋਰ ਖੇਡਾਂ ਦਿਖਾਈ ਨਹੀਂ ਦਿੰਦੀਆਂ ਖੇਡਣਾ ਬੰਦ ਕਰ ਦਿੰਦੇ ਹਨ ਬੱਚੇ ਏ ਸੀ ਸਾਡੀ ਤੀਜੀ ਕਵਿਤਾ ਦਾ ਇਕੋ ਇੰਗਰੀਨ